जिथों तक मैनू पता भी सीखण तो होर कितें गए नहीं, 15 दे विच मेरे को आए सीगे। इत्थों ही मैं ABC तो शुरू करवाया है ना, जो भी सरगमा वगैरह इत्थों ही अलंकार पलटे शुरू होए ने, तकरीबन 1.5 साल रह के इत्थे मेरे को सीखे ने। जिहड़ा जन्म ते मौत है ना, ये परमात्मा ने अपने हथ दे विच रखिया है। जदों बंदे दा समां आ जांदा ना ते फिर कोई बहाना ही बनना हुंदा, नहीं तो घर दे विच सारा कुछ सारियां सुख सहूलतां सीगियां है ना, बुलेट प्रूफ गड्डी सी, एक्सपर्ट गनमैन सीगे, तो नहीं ले जाण दा हुक्म होया परमात्मा दा, तो पाणा वरत गया। जिदा दे लोग पसंद करते ने उहो जिहा कलाकार मजबूरी बस गाँवदा है, तो कई बार तुहाडी ऑडियंस ही इहो जी फिक्स हो जाती है, तुहानू सुण तुहाडे कोलों उम्मीद ही उही करती है, ठीक है ना। तो गीत तो हथियारों के पहलों तो ही चलते आ रहे हैं, कोई नवं उन्हें तो नहीं फाउंड किया भी हथियारों ने गीत गाओ, पहलों तो ही चलता आ रहा, पहलों तो चलता आ रहा। बाहर जाके भी जदों भी कितने कोई ना समझ आनी गल दी किसी की है ना, जो कोई कंपोजिशन फस गई तो उदों फोन कर लेना, बाहरों बाहर तो मेरे प्रॉपर टच के रहे ने, बट इतने आके फिर मेरे न जो चढ़ाई हो गई आए थे एक बारी, तो वो फिर इतने फोटो खिचाने वाले बहुत बंदे आ जाते, मैं इस करके आप ही कहता, मैं क्या बेटा मेरा जो जी करेगा मैं आप आ जा करा मिलन, तो हाँ तुम कोशिश करो जो आना है तो रात बराते आओ, तो इस करके उदू बाद कोई बाली गल हो ही नहीं। मैंने जो फोन आया मुंडे जा 6:10-11 हुए थे, मैं बाहर से नाभे, तो जो मैं फोन आया कहने भी इदा करके सिद्धू की डैथ हो गई, मैं क्या सिद्धू की डैथ हो गई, तो मैं कभी फिर मैं चौंकया, मैं यार की बकवास कर रहे हैं, कहीं नहीं उस्ताद जी मैं TV देख रहा तुम्हें तो मैं लिंक सेंड कर दा, तुम देखो न्यूज़, तो लत्तां कंबण लग गई एकदम, जिमें कॉलेज के तार जी फिर जाती है उस तरह का मतलब हाल हो गया, बड़ी बुरी हालत। मतलब जिहड़ा 1.5 घंटे का सफ़र है, मैं 3.5 घंटे लुधियाने पहुँचा, मतलब इन्नी माड़ी हालत हो गई। सत श्री अकाल जी, तुसी देख रहे हो पंजाब न्यूज़, तो मैं हाँ थोड़े नाल गगन शर्मा। दोस्तों कहिंदे ने गुरु बिना तो गत नहीं हुंदी, गुरु बिना नहीं रस्ता, गुरु मिले जो जान भी दे के तां भी सौदा सस्ता। अज गल करांगे मरहूम सिद्धू मूसेवाले दी, जिन्हें अपनी गायकी दे नाल पूरे विश्व दे विच पंजाब दा, अपने पिंड दा, अपने ज़िले दा नाम चमकाया, अपने मापिया दा नाम चमकाया। पहुंचिया उन्हां दे उस्ताद जी, जिन्हां कोल उन्होंने काफ़ी समा सीख्या। कहिंदे ने कि जदों सिद्धू मूसेवाला बाहर चले गए सी, उस तो बाद भी विदेश दे विच बैठ के भी इन्हां कोले सीखते रहे ने काफ़ी देर तक। स्वागत करते हैं उस्ताद हरविंदर बिट्टू जी का, अगे गलबात सुनावांगे करांगे। सर सब तो पहला तो स्वागत है जी पंजाब न्यूज़। सत श्री अकाल जी, धन्यवाद। थोनू पुछना चाहवांगे, कहिंदे ने एक गुरु ते एक शिष्य दा रिश्ता इदां दा हुंदा जिवें माँ प्यो अते बच्चे दा रिश्ता हुंदा वा, माँ प्यो तो बाद दूजा गुरु ही हुंदा जिहड़ा राह सही दिखांदा बच्चे नूं भी तूं इस रास्ते तुरना वा। सिद्धू मूसेवाले दे बारे गल्लां करांगे, काफ़ियां गल्लां बनाईयां जा रहियां ने उहनां दे बारे, माड़े भी सी चंगे भी सी। असीं थोनू पुछना चाहुंदे आ, काफ़ी टाइम तुहाडे कोल बिताया उहनां ने, ते की सुभाअ सी, की वतीरा सी उहनां दा? सुभा जिहड़ा मैं पहला भी इंटरव्यू दस चुकिया है कि सुभा बड़ा साऊ सी, मतलब घट बोलन वाला सुभा सी, मतलब निघा सुभा सी, जिन्या नाल भी 2-4 बंदिया ने इत्थे मिलन मेलजोल सीगा, वधिया सी। अच्छा, तुहाडे कोले कदों आए सीगे वो सिखण लई इत्थे? क्योंकि जिथे तक सुनिया उन्होंने होर भी मतलब एक दो थां तो सिखिया, पर तुहाडे कोले कदों शुरुआत होई सी उन्हां दी? उन्हां नूं इस तो बाद कहिंदे ने इस अकैडमी तो बाद तुहाडे तो बाद वधिया उन्हां नूं जिहड़े लाइफ स्टाइल मिलिया वा, उन्हां दा काफ़ी जिहड़ा अगे दा राह खुल्लिया वा? तो जिथों तक मैनू पता भी सिखण तो होर कितें गए नहीं, 15 दे विच मेरे को आए सीगे, इत्थों ही मैं ABC तो शुरू करवाया है ना, जो भी सरगमा वगैरह इत्थों ही अलंकार पलटे शुरू होए ने, तो तकरीबन 1.5 साल रह के इत्थे मेरे को सीखे ने। अच्छा, तुसी उस्ताद जी उत्थे भी सीगे जदों संस्कार दे वेले भी पहुँचे हुए सीगे, असीं देखिया जी तुहानू, ते मापिया नाल भी गलबात कीती होनी आ,
ਕੀ ਲੱਗਿਆ ਉੱਥੇ ਦਾ ਮਾਹੌਲ ਕੀ ਹੈ ਇਸ ਵੇਲੇ ਹੁਣ ਵੀ ਹੋਈ ਹੋਣੀ ਹੈ ਗੱਲਬਾਤ ਕੋਈ ਤੁਹਾਡੀ ਉਸ ਵੇਲੇ ਵੀ ਹੋਈ ਹੋਣੀ ਹੈ ਕੀ ਹਾਲ ਕੀ ਆ ਉੱਥੇ ਪਰਿਵਾਰ ਦਾ ਕੀ ਹਾਲ ਹੈ ਇਸ ਵੇਲੇ ਪਰਿਵਾਰ ਮੈਂ ਸੰਸਕਾਰ ਤੋਂ ਇੱਕ ਦਿਨ ਪਹਿਲਾਂ ਵੀ ਗਿਆ ਸੰਸਕਾਰ ਵਾਲੇ ਦਿਨ ਵੀ ਗਿਆ ਮੇਰੇ 'ਚ ਉਹਨਾਂ ਦੇ ਹਾਲਾਤ ਦੇਖ ਕੇ ਉੱਥੇ ਹਾਲਤ ਦੇਖ ਕੇ ਜਿਹੜੀ ਸੀਗੀ ਉਹ ਬਾਰ ਬਾਰ ਬੇਹੋਸ਼ ਹੋ ਰਹੇ ਸੀਗੇ ਮਤਲਬ ਉਹਨਾਂ ਨੂੰ ਆਪਣੇ ਆਪ ਦੀ ਸ਼ੁੱਧ ਬੁੱਧੀ ਨਹੀਂ ਸੀ ਹੈ ਨਾ ਗੱਲ ਤਾਂ ਮੈਂ ਮੇਰਾ ਜਿਗਰਾ ਹੀ ਨਹੀਂ ਪਿਆ ਵੀ ਮੈਂ ਕੋਈ ਪਰਸਨਲੀ ਉਹਨਾਂ ਨਾਲ ਗੱਲ ਕਰ ਸਕਾਂ ਅਤੇ ਮੈਂ ਇਸ ਕਰਕੇ ਕੋਈ ਗੱਲ ਹੋ ਨਹੀਂ ਪਾਈ ਉਹਨਾਂ ਨਾਲ ਮੈਂ ਗਿਆ ਉੱਥੇ ਬਾਕੀ ਉਹਨਾਂ ਦਾ ਕਜ਼ਨ ਜਸ਼ਨ ਮੈਨੂੰ ਮਿਲਿਆ ਹੋਰ ਉੱਥੇ ਬੰਦੇ ਹੋਰ ਵੀ ਸੀਗੇ ਹੈ ਨਾ ਕਰਨ ਹੈਗਾ ਮੁੰਡਾ ਮੂਸੇਵਾਲ ਦਾ ਮੂਸੇ ਦਾ ਉਹ ਵੀ ਮੈਨੂੰ ਮਿਲਿਆ ਕਰਨ ਮੂਸੇਵਾਲਾ ਅਤੇ ਹੋਰ ਵੀ ਬੰਦੇ ਉੱਥੇ ਕਾਫੀ ਜਿੰਨੇ ਵੀ ਸੀਗੇ ਅੱਛਾ ਤੁਹਾਨੂੰ ਲੱਗਦਾ ਸੀ ਜਿਸ ਤਰ੍ਹਾਂ ਦੇ ਨਾਲ ਇਹ ਮੌਤ ਹੋਈ ਆ ਉਹਨਾਂ ਦੀ ਸੋਚਿਆ ਸੀ ਇਸ ਤਰ੍ਹਾਂ ਵੀ ਹੋਊਗਾ ਕਈ ਕਹਿੰਦੇ ਨੇ ਆਈ ਹੋਈ ਸੀ ਤਾਂ ਹੋ ਗਈ ਇਸ ਤਰ੍ਹਾਂ ਜਾਂ ਹੋਰ ਕੋਈ ਗੱਲਾਂ ਬਣਾਈ ਜਾਂਦੇ ਨੇ ਕੁਛ ਨਹੀਂ ਕਹਿ ਸਕਦੇ ਜੀ ਇਹ ਜਿਹੜਾ ਜਨਮ ਅਤੇ ਮੌਤ ਹੈ ਨਾ ਇਹ ਪਰਮਾਤਮਾ ਨੇ ਆਪਣੇ ਹੱਥ ਦੇ ਵਿੱਚ ਰੱਖਿਆ ਜਦੋਂ ਬੰਦੇ ਦਾ ਸਮਾਂ ਆ ਜਾਂਦਾ ਨਾ ਤਾਂ ਫਿਰ ਕੋਈ ਬਹਾਨਾ ਹੀ ਬਣਨਾ ਹੁੰਦਾ ਨਹੀਂ ਤਾਂ ਘਰ ਦੇ ਵਿੱਚ ਸਾਰਾ ਕੁਛ ਸਾਰੀਆਂ ਸੁੱਖ ਸਹੂਲਤਾਂ ਸੀਗੀਆਂ ਹੈ ਨਾ ਬੁਲਟ ਪਰੂਫ ਗੱਡੀ ਸੀ ਐਕਸਪਰਟ ਗਨਮੈਨ ਸੀਗੇ ਅਤੇ ਨਹੀਂ ਲਿਜਾਣ ਦਾ ਹੁਕਮ ਹੋਇਆ ਪਰਮਾਤਮਾ ਦਾ ਅਤੇ ਪਾਣਾ ਵਰਤ ਗਿਆ ਅੱਛਾ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਵੇਂ ਕਿ ਕਹਿੰਦੇ ਨੇ ਪ੍ਰਮੋਟ ਕਰਦੇ ਸੀ ਗਨ ਕਲਚਰ ਨੂੰ ਪ੍ਰਮੋਟ ਕਰਦੇ ਸੀ ਬਦਮਾਸ਼ੀ ਨੂੰ ਪ੍ਰਮੋਟ ਕਰਦੇ ਸੀ ਗਾਣਿਆਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਤੁਹਾਨੂੰ ਲੱਗਦਾ ਸੀ ਵੀ ਹਾਂ ਮੇਰੀ ਅਕੈਡਮੀ 'ਚੋਂ ਸਿੱਖਿਆ ਬੱਚਾ ਮੇਰੇ ਹੱਥੋਂ ਦੀ ਨਿਕਲਿਆ ਵੀ ਇਸ ਤਰ੍ਹਾਂ ਦੇ ਗਾਣੇ ਪ੍ਰਮੋਟ ਕਰੇਗਾ ਕੁਛ ਦੇਖੋ ਮੈਂ ਇੱਥੇ ਜਿੰਨਾ ਕੁਛ ਵੀ ਕਰਵਾਉਣਾ ਹਾਂ ਨਾ ਮੈਂ ਬੜਾ ਸਾਫ਼ ਸੁਥਰਾ ਜਿਹਾ ਮੇਰੇ ਕੋਲ ਜਿੰਨੀ ਦੇਰ ਰਹੇ ਨੇ ਉੰਨੀ ਦੇਰ ਤੇ ਮੇਰੇ ਚੈਨਲ 'ਤੇ ਪਏ ਹੋਏ ਨੇ ਉਹਨਾਂ ਦੇ ਗੀਤ ਪਹਿਲਾਂ ਦੇ ਯੂਟਿਊਬ ਚੈਨਲ 'ਤੇ ਅਤੇ ਮਾਣਕ ਸਾਹਿਬ ਦੇ ਗੀਤ ਗਾਲੇ ਚਮਕੀਲਾ ਜੀ ਦੇ ਗਾਲੇ ਯਮਲਾ ਜੀ ਦੇ ਗਾਲੇ ਇਹੋ ਜਿਹੇ ਗੀਤ ਮੈਂ ਗਵਾਉਣਾ ਵੀ ਇਹੋ ਜਿਹੇ ਹੀ ਹਾਂ ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੈ ਵੀ ਕਲਾਕਾਰ ਤਾਂ ਸਮਾਜ ਦਾ ਆਈਨਾ ਹੈ ਜਿਹੋ ਜਿਹਾ ਉਹ ਆਲਾ ਦੁਆਲਾ ਦੇਖਦਾ ਉਹੋ ਜਿਹਾ ਉਹ ਪੇਸ਼ਕਾਰੀ ਦਿੰਦਾ ਠੀਕ ਹੈ ਨਾ ਜਿੱਦਾਂ ਦੇ ਲੋਕ ਪਸੰਦ ਕਰਦੇ ਨੇ ਉਹੋ ਜਿਹਾ ਕਲਾਕਾਰ ਮਜ਼ਬੂਰੀ ਬਸ ਗਾਉਂਦਾ ਅਤੇ ਕਈ ਵਾਰੀ ਤੁਹਾਡੀ ਆਡੀਅੰਸ ਹੀ ਇਹੋ ਜਿਹੀ ਫਿਕਸ ਹੋ ਜਾਂਦੀ ਹੈ ਵੀ ਤੁਹਾਨੂੰ ਸੁਣ ਤੁਹਾਡੇ ਕੋਲੋਂ ਉਮੀਦ ਹੀ ਉਹੀ ਕਰਦੀ ਹੈ ਠੀਕ ਹੈ ਨਾ ਅਤੇ ਗੀਤ ਤਾਂ ਹਥਿਆਰਾਂ ਦੇ ਪਹਿਲਾਂ ਤੋਂ ਹੀ ਚੱਲਦੇ ਆ ਰਹੇ ਨੇ ਕੋਈ ਨਵਾਂ ਉਹਨੇ ਉਹਦੀ ਉਹਨੇ ਤਾਂ ਨਹੀਂ ਫਾਊਂਡ ਕੀਤਾ ਵੀ ਹਥਿਆਰਾਂ ਨੇ ਗੀਤ ਗਾਓ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਉਹੀ ਉਹੀ ਸਵਾਲ ਆ ਉਸਤਾਦ ਜੀ ਕਿ ਪਹਿਲਾਂ ਤੋਂ ਮਤਲਬ ਜਿਹੜੇ ਵੱਡੇ ਵੱਡੇ ਕਲਾਕਾਰ ਹੋਏ ਨੇ ਉਹ ਵੀ ਮਤਲਬ ਇੱਦਾਂ ਦੇ ਹਥਿਆਰਾਂ ਵਾਲੇ ਗਾਣੇ ਗਾਉਂਦੇ ਸੀ ਬਦਮਾਸ਼ੀਆਂ ਵਾਲੇ ਗਾਣੇ ਗਾਉਂਦੇ ਸੀ ਪਰ ਇਹਦੇ ਇੱਕ ਬੰਦੇ ਦੇ ਨਾਲ ਹੀ ਕਿਉਂ ਇੰਨਾ ਪਰਸਨਲ ਖਾਰ ਕੱਢੀ ਗਈ ਅਤੇ ਕਈ ਗੱਲਾਂ ਹੁੰਦੀਆਂ ਨੇ ਜੀ ਹੁਣ ਮੇਰੀ 2018 ਤੋਂ ਬਾਅਦ ਕੋਈ ਇੱਕ ਅੱਧੀ ਵਾਰੀ ਗੱਲ ਹੋਈ ਹੈ ਕੋਈ ਬਾਹਲੀ ਗੱਲ ਹੋਈ ਨਹੀਂ ਉਹਨਾਂ ਨਾਲ ਇਸ ਕਰਕੇ ਮੈਂ ਹੁਣ ਪਰਸਨਲ ਤਾਂ ਮੈਨੂੰ ਕੁਛ ਵੀ ਨਹੀਂ ਪਤਾ ਅੱਛਾ ਕਹਿੰਦੇ ਨੇ ਕਿ ਬਾਹਰ ਜਾਣ ਤੋਂ ਬਾਅਦ ਵੀ ਕਾਫੀ ਦੇਰ ਸਿੱਖਦੇ ਰਹੇ ਨੇ ਉਹਦਾ ਥੋੜ੍ਹਾ ਜਿਹਾ ਸੁਣਾਓ ਵਾਕਿਆ ਹਾਂ ਬਾਹਰ ਜਾ ਕੇ ਵੀ ਜਦੋਂ ਵੀ ਕਿਤੇ ਕੋਈ ਨਾ ਸਮਝ ਆਉਣੀ ਗੱਲ ਦੀ ਕਿਸੇ ਦੀ ਹੈ ਨਾ ਜਾਂ ਕੋਈ ਕੰਪੋਜੀਸ਼ਨ ਫਸ ਗਈ ਤਾਂ ਉਦੋਂ ਫੋਨ ਕਰ ਲੈਣਾ ਬਾਹਰੋਂ ਬਾਹਰ ਤਾਂ ਮੇਰੇ ਪ੍ਰੋਪਰ ਟੱਚ ਦੇ ਵਿੱਚ ਰਹੇ ਨੇ ਬਟ ਇੱਥੇ ਆ ਕੇ ਫਿਰ ਮੇਰੇ ਨਾਲ ਜਦੋਂ ਚੜ੍ਹਾਈ ਹੋ ਗਈ ਆਏ ਸੀਗੇ ਇੱਕ ਵਾਰੀ ਤਾਂ ਉਹ ਫਿਰ ਇੱਥੇ ਫੋਟੋ ਖਿਚਾਉਣ ਵਾਲੇ ਬਹੁਤ ਬੰਦੇ ਆ ਜਾਂਦੇ ਸੀ ਮੈਂ ਇਸ ਕਰਕੇ ਆਪ ਹੀ ਕਹਿਤਾ ਮੈਂ ਕਿਹਾ ਬੇਟਾ ਮੇਰਾ ਜਦੋਂ ਜੀ ਕਰੇਗਾ ਮੈਂ ਆਪ ਆ ਜਾਇਆ ਕਰਾਂਗਾ ਮਿਲਣ ਅਤੇ ਹਾਂ ਤੁਸੀਂ ਕੋਸ਼ਿਸ਼ ਕਰੋ ਜੇ ਆਉਣਾ ਹੈ ਤਾਂ ਰਾਤ ਬਰਾਤੇ ਆਓ ਅਤੇ ਇਸ ਕਰਕੇ ਉਦੋਂ ਬਾਅਦ ਕੋਈ ਬਾਹਲੀ ਗੱਲ ਹੋਈ ਨਹੀਂ ਸੋ ਦੋਸਤੋ ਸਿੱਧੂ ਮੂਸੇਵਾਲਾ ਕਾਫੀ ਜਿਹੜਾ ਦੁੱਖ ਪੰਜਾਬ ਨੂੰ ਲੱਗਿਆ ਔਰ ਘਾਟਾ ਵੀ ਕਹਿ ਸਕਦੇ ਹਾਂ ਪੰਜਾਬ ਨੂੰ ਪਿਆ ਇਸ ਤਰ੍ਹਾਂ ਅਚਾਨਕ ਹੀ ਚਲੇ ਜਾਣ ਨਾਲ ਕੋਈ ਪਰਸਨਲੀ ਦੁਸ਼ਮਣੀ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਹੋਰ ਗੱਲਾਂ ਬਣਾ ਰਹੇ ਨੇ ਇਹ ਰੱਬ ਜਾਣਦਾ ਕੋਈ ਕਹਿ ਰਿਹਾ ਕਿ ਆਈ ਹੋਈ ਸੀ ਇਸ ਤਰ੍ਹਾਂ ਮੌਤ ਹੋਣੀ ਸੀ ਤਾਂ ਹੋਈ ਆ ਸੋ ਜਦੋਂ ਇਹ ਖਬਰ 4:30-4:05 ਦੇ ਵਿੱਚ ਚੱਲਦੀ ਆ ਸ਼ਾਮ ਦੇ ਵੇਲੇ ਤਾਂ ਪੂਰੇ ਪੰਜਾਬ ਪੂਰੇ ਦੇਸ਼ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਵਾ ਮਾਹੌਲ ਤਣਾਅਪੂਰਨ ਹੋ ਜਾਂਦਾ ਵਾ ਹਰ ਅੱਖ 'ਚੋਂ ਜਿਹੜੇ ਆ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਨੇ ਹਰ ਇੱਕ ਅੱਖ ਅਸੀਂ ਖੁਦ ਨਮ ਦੇਖੀ ਆ ਜਦੋਂ ਸੰਸਕਾਰ ਦੇ ਵੇਲੇ ਉੱਥੇ ਮੌਜੂਦ ਸੀ ਔਰ ਉਸ ਤੋਂ ਜਦੋਂ ਮੌਤ ਹੋਈ ਆ ਉਸ ਵੇਲੇ ਉਸ ਦਿਨ ਉੱਥੇ ਮੌਜੂਦ ਸੀ ਮਤਲਬ ਹਰ ਇੱਕ ਜਿਹੜਾ ਘਰ ਆ ਕਿਹਾ ਜਾਂਦਾ ਕਿ ਰੋਟੀ ਵੀ ਨਹੀਂ ਪੱਕੀ ਘਰਾਂ ਦੇ ਵਿੱਚ ਔਰ ਇਹ ਅਸਲੀਅਤ ਸੱਚ ਆ ਸਾਡੀ ਇਹ ਵੀਡੀਓ ਤੋਂ ਬਾਅਦ ਬੜੀਆਂ ਗੱਲਾਂ ਹੁੰਦੀਆਂ ਨੇ ਸਾਨੂੰ ਆਪ ਨੂੰ ਵੀ ਬੜਾ ਕੁਝ ਸੁਣਨਾ ਪੈਂਦਾ ਵਾ ਹੁਣ ਕੋਈ ਕਹਿੰਦੇ ਨੇ ਮਾੜਾ ਸੀ ਕਈ ਕਹਿੰਦੇ ਚੰਗਾ ਸੀ
पर जिहड़ा बंदा मिलदा जिहड़ा बंदा वरतदा उसनू ही पता लगदा वा। हुण इस वीडियो दे विच इस नीचे कमेंट भी चलणगे कि तुसी हमायत कर रहे हो गन कल्चर अगला प्रमोट कर, पर इत्थे जे मैं गल करां सिद्धू मूसे वाले दी वी नहीं असी करांगे। एक वेले असी बंद कर दिंदे आ, पर वो माँ बाप का की कसूर सीगा जिहदा वो इकलौता पुत सी, और माँ बाप दे हंजू नहीं देखे जाते। गल तो यह आ, असी जदों मीडिया कवरेज तो उत्थे मौजूद सी, साढ़े आप लू कंडे खड़े होंदे सी भई नहीं, साड़ी आप दी हिम्मत नहीं पैंदी सी, सानू अल्फाज नहीं सुझदे सी, असी बोलना की आ हुण। सानू ए सी भई बस दो घड़ी या जिन्नी देर भी असी इत्थे लाइए उन्हां दे माँ बाप कोले बैठे रहिए और उन्हां दा जिहड़ा दुख वंडाइए, क्योंकि ये सारी उम्र जिहड़ा ना पूरा होण वाला घाटा एक माँ बाप नू पिया वा। प्यो पग उतार के दुनिया दे सामने कहिंदा कि मेरा पुत जिहड़ा वा मैनू मोड़ दो, जद मेरी शान ही नहीं रही मैं पग सजा के भी कर की करनी है, इह जे प्यो दे अल्फाज हुंदे ने। और माँ जदों अस्थियां विसर्जन हुंदियां ने उत्थे बेहोश हो जांदे ने, अथरू एक पल भी नहीं रुकदे आ। गल तां इही आ, जे असी एक वारी सोच भी लैंदे आ, चलो बंदा माड़ा ही सी, सिद्धू मूसे वाला बंदा माड़ा ही सीगा, पर फिर भी कसूर इन्ना वड्डा नहीं सीगा कि वह गाणियां नूं प्रमोट करता सी, वह बदमाशी करता सी, सारियां गल्लां दा हल जिहड़ा वह कीता जा सकता सीगा। मैं पिछली वीडियो एक कीती सीगी सिद्धू मूसे वाले होरां नूं लैके, उत्थे भी यही गल कीती सी बई उस बंदे दा कसूर तां दसो जिहड़ा मारिया तुसीं, कसूर की सी उहदा कि वह सिर्फ गाने गाउंदा सी, हड बीती सुणाउंदा सी और लखां दी करोड़ां दी तदार दे विच उहदे फैन सी। उस्ताद जी जांदे जांदे एक गल होर तुहानूं पुछणा चाहूँगा, कहिंदे ने बई जिहड़ा उहनां दा पहला गाणा लसंस आया सी वह इस अकैडमी दे विच ही सिखदे सी, उस दौरान ही आया सीगा, उहदा थोड़ा जिहा दसो वाकिया की सीगा उह। ਉਹ ਤਾਂ ਜਿਸ ਵੇਲੇ ਲਾਇਸੈਂਸ ਲਿਖਿਆ ਉਦੋਂ ਤਾਂ ਗੀਤ ਹੀ ਤਿੰਨ ਕਿ ਚਾਰ ਗੀਤ ਲਿਖੇ ਹੋਏ ਸੀ ਸਾਰੇ, ਉਹਨਾਂ ਦੇ ਵਿੱਚੋਂ ਇਹ ਗੀਤ ਨਿੰਜੇ ਨੂੰ ਸੁਣਾਇਆ ਉਹਨਾਂ ਨੇ ਪਹਿਲਾ ਗੀਤ, ਅਤੇ ਉਹੀ ਗੀਤ ਉਹਨੂੰ ਪਸੰਦ ਆ ਗਿਆ। ਕਹਿੰਦੇ ਵੀ ਹੋਰ ਮੈਂ ਲਿਖੇ ਹੋਏ ਨੇ, ਉਹ ਕਹਿੰਦਾ ਯਾਰ ਹੋਰ ਨਾ ਸੁਣਾਈ, ਇਹ ਗੀਤ ਤੇਰਾ ਬਹੁਤ ਵਧੀਆ ਹੈ ਅਤੇ ਬਸ ਮੈਂ ਇਹ ਰਿਕਾਰਡ ਕਰਵਾ ਦੇਣਾ। ਅੱਛਾ, ਵੇਟ ਵੀ ਕਹਿੰਦੇ ਬਹੁਤ ਕੀਤੀ ਸੀ ਉਹਨਾਂ ਨੇ ਇੱਥੇ ਇਸ ਅਕੈਡਮੀ 'ਚ ਹੀ ਬਹਿ ਕੇ ਇਸ ਜਗ੍ਹਾ 'ਤੇ ਹੀ ਬਹਿ ਕੇ। ਹਾਂ, ਉਹ ਇੱਦਾਂ ਹੈ ਵੀ ਸਵੇਰੇ 7 ਵਜੇ ਮੇਰੇ ਕੋਲ ਇੱਥੇ ਪਹੁੰਚ ਗਏ। ਮੈਂ ਕਿਹਾ ਵੀ ਰਾਜੇ ਤੇਰਾ ਟਾਈਮ ਤਾਂ ਸ਼ਾਮ ਦਾ 5 ਵਜੇ ਦਾ, ਉਹ ਕਹਿੰਦੇ ਵੀ ਵੀਰੇ ਨੇ ਆਉਣਾ 8 ਵਜੇ। ਮੈਂ ਕਿਹਾ ਉਹਨੇ ਤਾਂ ਨਿੰਜੇ ਨੇ ਤਾਂ ਸ਼ਾਮ ਨੂੰ 8 ਵਜੇ ਆਉਣਾ, ਅਤੇ ਉਹਦਾ ਵੀ ਕਈ ਵਾਰੀ 8 ਵਜੇ ਕਹਿ ਕੇ ਆਉਂਦਾ ਵੀ 9-10 ਵਜੇ ਹੈ ਅਤੇ ਤੂੰ ਉੱਥੇ ਜੀ ਐਨ ਹੀ ਪੜ੍ਹਦਾ। ਕਹਿੰਦਾ ਜੀ ਮੈਂ ਚਲੇ ਆਪੇ ਜਾਊਂਗਾ, ਮੈਂ ਬਾਈਕ ਬਾਹਰ ਖੜ੍ਹਾ ਕਰਕੇ ਟੱਪ ਜਾਂਦਾ ਹੁੰਦਾ ਜਦੋਂ ਲੇਟ ਹੋ ਜਾਵਾਂ, ਅਤੇ ਮੇਰੇ ਕੋਲ ਉੱਥੇ ਹੈਗੇ ਨੇ ਮੇਰੇ ਫਰੈਂਡ ਹੈਗੇ ਨੇ ਜਾਂ ਜਿਹੜੇ ਵਾਚਮੈਨ ਨੇ ਉਹਨਾਂ ਨੂੰ ਵੀ ਰਿਕੁਐਸਟ ਕਰ ਲੈਣਾ, ਹੈ ਨਾ। ਅਤੇ ਉਹ ਫਿਰ ਸਾਰਾ ਦਿਨ ਇੱਥੇ ਵੇਟ ਕੀਤੀ, ਗਏ ਨਹੀਂ ਕਿਤੇ, ਕਹਿਣ ਲੱਗੇ ਵੀ ਮਗਰੋਂ ਹੀ ਨਾ ਹੋ ਕੇ ਕਿਤੇ ਚੱਲ ਜਾਵੇ। ਉਹਨੇ ਸੋਚਿਆ ਵੀ ਕਿਤੇ ਉਸਤਾਦ ਝੂਠ ਨਾ ਬੋਲਦਾ ਹੋਵੇ ਵੀ ਬਾਅਦ ਦੇ ਵਿੱਚ ਉਹ ਹੋ ਕੇ ਹੀ ਚਲੇ ਜਾਵੇ ਇੱਥੋਂ। ਇਸ ਕਰਕੇ ਉਹ ਬਹਿ ਕੇ ਮੇਰਾ ਖਿਆਲ ਤਕਰੀਬਨ 13-14 ਘੰਟੇ ਵੇਟ ਕੀਤੀ। ਜਨੂੰਨ ਸੀ ਨਾ, ਬਿਲਕੁਲ ਜਨੂੰਨ ਸੀ। ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਜਦੋਂ ਗੁਰੂ ਅਤੇ ਸ਼ਿਸ਼ਿਆ ਦਾ ਰਿਸ਼ਤਾ ਹੀ ਐਸਾ ਹੁੰਦਾ ਵੀ ਮਾਂ ਪਿਓ ਅਤੇ ਬੱਚਿਆਂ ਵਰਗਾ ਹੁੰਦਾ, ਤੁਹਾਨੂੰ ਕੀ ਲੱਗਦਾ ਵਾ ਕੀ ਹੋ ਸਕਦੀ ਹੈ ਇਸ ਪਿੱਛੇ ਕਹਾਣੀ, ਤੁਹਾਡੇ ਮੁਤਾਬਿਕ ਕੀ ਆ, ਕਿੱਦਾਂ ਜਾਂ ਮਾਰਿਆ ਗਿਆ ਵਾ ਜਾਂ ਕੁਝ ਹੋਰ ਗੱਲ ਹੋ ਸਕਦੀ ਆ ਜਾਂ ਕਿਸੇ ਨਾਲ ਰੰਜਿਸ਼ ਚੱਲਦੀ ਸੀ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਡੇਲੀ ਬੇਸ 'ਤੇ? ਦੇਖੋ, ਜਿਹੜਾ ਉਹਦਾ ਕਤਲ ਹੋਇਆ ਇਹ ਤਾਂ ਕੋਈ ਲੁਕੀ ਗੱਲ ਹੈ ਨਹੀਂ, ਠੀਕ ਹੈ ਨਾ। ਹੁਣ ਰੰਜਿਸ਼ ਸੀ ਜਾਂ ਕਿਸੇ ਗੈਂਗਸਟਰ ਦਾ ਹੱਥ ਸੀ, ਕਿਸੇ ਦਾ ਵੀ ਜੋ ਵੀ ਸੀਗਾ, ਹੈ ਨਾ, ਐਕਸ ਵਾਈ ਜੈਡ, ਸਾਨੂੰ ਤਾਂ ਇਹ ਪਤਾ ਵੀ ਸਾਡਾ ਬੰਦਾ ਚਲੇ ਗਿਆ ਅਤੇ ਉਹ ਜਿਹੜਾ ਘਾਟਾ ਉਹ ਪੂਰਾ ਨਹੀਂ ਹੋਣਾ। ਬਾਕੀ ਤਾਂ ਸਰਕਾਰ ਦਾ ਕੰਮ ਹੈ, ਹੈ ਨਾ, ਪੁਲਿਸ ਦਾ ਕੰਮ ਹੈ, ਉਹ ਵੀ ਕੇਸ ਦੇਖੇਗੀ, ਇਨਵੈਸਟੀਗੇਸ਼ਨ ਕਰਨਗੇ, ਜੋ ਵੀ ਹੋ ਸਕਦਾ ਹੋਊਗਾ। ਇਨਸਾਫ ਮਿਲਣਾ ਚਾਹੀਦਾ। ਹਾਂ, ਬਸ ਗੱਲ ਤਾਂ ਇਹ ਹੈ ਵੀ ਪਰਿਵਾਰ ਨੂੰ, ਉਹਦੇ ਸਰੋਤਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਜਿਹੜਾ ਉਮੀਦ ਹੈ ਪੰਜਾਬ ਸਰਕਾਰ ਤੋਂ ਵੀ ਮਾਨਯੋਗ CM ਸਾਹਿਬ ਬਹੁਤ ਜਲਦ ਇਹਦਾ ਕੋਈ ਨਾ ਕੋਈ ਹੱਲ ਕੱਢ ਕੇ ਅਤੇ ਮਸਲਾ ਹੱਲ ਕਰਨਗੇ। ਅੱਛਾ, ਜਦੋਂ ਤੁਹਾਨੂੰ ਪਤਾ ਲੱਗੀ ਸੀ ਇਹ ਖਬਰ, ਕਿਉਂਕਿ ਸਾਡੇ ਵਰਗਿਆਂ ਨੂੰ ਜਦੋਂ ਪਤਾ ਲੱਗੀ ਸੀ ਸਾਡੀਆਂ ਵੀ ਲੱਤਾਂ ਕੰਬਣੀਆਂ ਸ਼ੁਰੂ ਹੋ ਗਈਆਂ ਸੀ, ਹਾਲਾਂਕਿ ਇੰਨਾ ਸੁਣਦੇ ਵੀ ਨਹੀਂ ਸੀ ਅਸੀਂ ਉਸ ਬੰਦੇ ਨੂੰ, ਅਤੇ ਤੁਹਾਡੇ ਕੋਲ ਤਾਂ ਸਿੱਖਿਆ ਵਾ, ਤੁਹਾਡਾ ਤਾਂ ਬੱਚਾ ਸੀ ਉਹ, ਅਤੇ ਕੀ ਮਹਿਸੂਸ ਉਦੋਂ ਹੋਇਆ ਸੀ, ਕੀ ਹੋਇਆ ਸੀ?
ਦੇਖੋ ਜਦੋਂ ਕਰਦਾ ਕੋਈ ਜੀ ਚਲੇ ਜਾਵੇ ਤਾਂ ਬੰਦੇ 'ਤੇ ਕੀ ਵਾਪਰਦੀ ਹੈ ਨਾ, ਅਤੇ ਇੱਕ ਵਾਰੀ ਤਾਂ ਯਕੀਨ ਹੀ ਨਹੀਂ ਆਇਆ ਮੈਨੂੰ ਜਦੋਂ ਫੋਨ ਆਇਆ ਮੁੰਡੇ ਦਾ, 6:10-11 ਹੋਏ ਸੀਗੇ, ਮੈਂ ਬਾਹਰ ਸੀਗਾ ਨਾਭੇ, ਅਤੇ ਜਦੋਂ ਮੈਨੂੰ ਫੋਨ ਆਇਆ ਕਹਿੰਦੇ ਵੀ ਇੱਦਾਂ ਦਾ ਕਰਕੇ ਸਿੱਧੂ ਦੀ ਡੈਥ ਹੋ ਗਈ, ਮੈਂ ਕਿਹਾ ਸਿੱਧੂ ਦੀ ਡੈਥ ਹੋ ਗਈ ਅਤੇ ਮੈਂ ਕਿਹਾ ਵੀ ਫਿਰ ਮੈਂ ਚੌਂਕਿਆ, ਮੈਂ ਕਿਹਾ ਯਾਰ ਕੀ ਬਕਵਾਸ ਕਰ ਰਹੇ ਹਾਂ, ਕਹਿੰਦੇ ਨਹੀਂ ਉਸਤਾਦ ਜੀ ਮੈਂ ਟੀ ਵੀ ਦੇਖ ਰਿਹਾ, ਤੁਹਾਨੂੰ ਮੈਂ ਲਿੰਕ ਸੈਂਡ ਕਰਦਾ ਤੁਸੀਂ ਦੇਖੋ ਨਿਊਜ਼, ਅਤੇ ਲੱਤਾਂ ਕੰਬਣ ਲੱਗ ਗਈਆਂ ਇੱਕਦਮ, ਜਿਵੇਂ ਕਾਲਜੇ ਦੇ ਵਿੱਚ ਤਾਰ ਜੀ ਫਿਰ ਜਾਂਦੀ ਹੈ ਉਸ ਤਰ੍ਹਾਂ ਦਾ ਮਤਲਬ ਹਾਲ ਹੋ ਗਿਆ, ਬੜੀ ਬੁਰੀ ਹਾਲਤ, ਮਤਲਬ ਜਿਹੜਾ 1.5 ਘੰਟੇ ਦਾ ਸਫ਼ਰ ਹੈ ਮੈਂ 3:30 ਘੰਟੇ 'ਚ ਲੁਧਿਆਣੇ ਪਹੁੰਚਿਆ, ਮਤਲਬ ਇੰਨੀ ਮਾੜੀ ਹਾਲਤ ਹੋ ਗਈ। ਅੱਛਾ, ਪਰਿਵਾਰ ਨਾਲ ਫਿਰ ਕੋਈ ਗੱਲ ਹੋਈ ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਮੇਰਾ ਇਹ ਜਿਹਾ ਕੋਈ ਉੱਥੇ ਮਾਹੌਲ ਹੀ ਨਹੀਂ ਬਣਿਆ ਕਿ ਮੈਂ ਪਰਿਵਾਰ ਨਾਲ ਬੈਠ ਸਕਾਂ, ਉਸ ਤੋਂ ਅੱਡ ਹੋਈ ਹੋਵੇ, ਕੱਲ੍ਹ ਦੀ ਹੋਈ ਹੋਵੇ, ਪਰਸੋਂ ਦੀ ਹੋਈ ਹੋਵੇ, ਕੋਈ ਗੱਲ ਹੋਈ ਹੋਵੇ, ਕੋਈ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੋਵੇ ਤੁਸੀਂ? ਪਰਿਵਾਰ ਨਾਲ ਮੇਰੀ ਉਹਨਾਂ ਦਾ ਜਿਹੜਾ ਕਜ਼ਨ ਹੈ ਉਹਦੇ ਨਾਲ ਉੱਥੇ ਵੀ ਗੱਲ ਹੋਈ ਸੀ, ਅਤੇ ਮਤਲਬ ਹੁਣ ਜਿਹੜਾ ਬੰਦਾ ਹੋਸ਼ ਦੇ ਵਿੱਚ ਹੀ ਨਹੀਂ ਆ ਉਹਦੇ ਨਾਲ ਕੀ ਗੱਲ ਕਰਾਂਗੇ, ਉਹਨੂੰ ਤਾਂ ਹੋਰ ਦੁੱਖ ਦੇਣ ਵਾਲੀ ਗੱਲ ਹੈ ਨਾ ਤੂੰ ਗੱਲ ਕਰਕੇ, ਅਤੇ ਇਸ ਕਰਕੇ ਹੁਣ ਭੋਗ ਤੋਂ ਬਾਅਦ ਪਰਸਨਲੀ ਤੌਰ 'ਤੇ ਜਾਊਂਗਾ ਕਿਸੇ ਦਿਨ, ਜਾ ਕੇ ਬਹਿ ਕੇ ਆਊਂਗਾ 10 ਮਿੰਟ ਉਹਨਾਂ ਦੇ ਮਦਰ ਫਾਦਰ ਕੋਲ, ਹੈ ਨਾ, ਕੁਝ ਯਾਦਾਂ ਨੇ ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਾਂਝੀਆਂ ਕਰਾਂਗੇ ਬਹਿ ਕੇ। ਅੱਛਾ ਉਸਤਾਦ ਜੀ, ਪੰਜਾਬ ਦੇ ਲਈ ਇੱਕ ਮੈਸੇਜ ਲਊਂਗਾ ਮੈਂ ਤੁਹਾਡੇ ਕੋਲ, ਵੀ ਚਾਹੇ ਜੋ ਵੀ ਆ ਤੁਹਾਡੀ ਪਰਸਨਲ ਕਿਸੇ ਨਾਲ ਰੰਜਿਸ਼ ਆ, ਤੁਹਾਡੀ ਲੜਾਈ ਚੱਲਦੀ ਆ, ਕੁਛ ਵੀ ਆ, ਚਾਹੇ ਕਿਸੇ ਵੀ ਪੇਸ਼ੇ 'ਚ ਆ, ਪਰ ਇਸ ਤਰ੍ਹਾਂ ਦਾ ਕਾਰਾ ਨਹੀਂ ਹੋਣਾ ਚਾਹੀਦਾ, ਤੁਸੀਂ ਕੀ ਕਹਿੰਦੇ ਹੋ? ਬਿਲਕੁਲ ਜੀ ਬਿਲਕੁਲ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ, ਕਿਸੇ ਬੰਦੇ ਨੂੰ ਮਾਰਨਾ ਇਹ ਤਾਂ ਗਾਜਰ ਮੂਲੀ ਸਮਝਿਆ ਹੋਇਆ ਲੋਕਾਂ ਨੂੰ, ਠੀਕ ਹੈ ਨਾ। ਇਸ ਕਰਕੇ ਥੋੜ੍ਹੀ ਜਿਹੀ ਮੈਂ ਬੇਨਤੀ ਕਰਾਂਗਾ ਸਾਰੇ ਲੋਕਾਂ ਨੂੰ, ਆਪਣੇ ਪੰਜਾਬ ਦੇ ਜਿੰਨੇ ਵੀ ਨੇ ਜਾਂ ਪੰਜਾਬ ਤੋਂ ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬੀ ਵੱਸਦੇ ਨੇ, ਥੋੜ੍ਹੇ ਜਿਹੇ ਜਿਗਰੇ ਵੱਡੇ ਰੱਖੋ, ਪੇਸ਼ੈਂਸ ਰੱਖੋ, ਹੈ ਨਾ, ਅਤੇ ਬਿਨਾਂ ਸੋਚੇ ਸਮਝੇ ਆਪਾਂ ਕਈ ਵਾਰੀ ਔਨ ਮਾਈਕ ਬੋਲ ਦਿੰਦੇ ਹਾਂ ਜਾਂ ਫੇਸਬੁੱਕ 'ਤੇ ਲਾਈਵ ਹੋ ਕੇ ਕਿਸੇ ਨੂੰ ਵੱਧ ਘੱਟ ਬੋਲ ਦਿੰਦੇ ਹਾਂ, ਅਤੇ ਜਿਹੜਾ ਪਸੰਦ ਹੈ ਉਹਨੂੰ ਸੁਣੋ, ਜਿਹੜਾ ਨਹੀਂ ਪਸੰਦ ਹੈ ਚੁੱਪ ਕਰਕੇ ਬੰਦ ਕਰ ਦਿਉ, ਨੈੱਟ ਤੁਹਾਡਾ ਆਪਣਾ, ਮੋਬਾਈਲ ਤੁਹਾਡਾ ਆਪਣਾ, ਹੈ ਨਾ, ਕਿਸੇ ਨੂੰ ਸੁਣਦੇ ਵੀ ਸਾਰੇ ਗਾਣੇ ਹੋ, ਮੁਖਾਲਫਤ ਵੀ ਸਭ ਤੋਂ ਵੱਧ ਕਰਦੇ ਹੋ, ਇਹ ਡਬਲ ਨੀਤੀ ਨਹੀਂ ਅਪਣਾਉਣੀ ਚਾਹੀਦੀ ਲੋਕਾਂ ਨੂੰ, ਜਾਂ ਤਾਂ ਸੁਣੋ ਹੀ ਨਾ, ਦੈਟਸ ਓਕੇ, ਖਤਮ ਹੈ, ਮੈਂ ਤੈਨੂੰ ਨਹੀਂ ਸੁਣਦਾ, ਹੈ ਨਾ, ਸੁਣਨਾ ਵੀ ਪੂਰਾ ਹੈ ਅਤੇ ਨੁਕਸ ਵੀ ਕੱਢਣੇ ਨੇ, ਇਹ ਗੱਲਾਂ ਜਿਹੜੀਆਂ ਦੋਹਰੀਆਂ ਨੀਤੀਆਂ ਨੇ, ਇਹ ਕਿਤੇ ਨਾ ਕਿਤੇ ਬੰਦਾ ਆਪਣਾ ਹੀ ਨੁਕਸਾਨ ਕਰਦਾ, ਕਿਉਂਕਿ ਕਿਸੇ ਨੂੰ ਕਿਸੇ 'ਤੇ ਗੁੱਸਾ ਕੱਢਣ ਲੱਗਿਆ ਨਾ, ਜੇ ਕਿਸੇ ਨੂੰ ਖੁਸ਼ ਕਰਨਾ ਹੋਵੇ ਨਾ ਤੁਹਾਡੀ ਥੋੜ੍ਹੀ ਜਿਹੀ ਐਨਰਜੀ ਲੱਗਦੀ ਹੈ, ਜੇ ਕਿਸੇ 'ਤੇ ਤੁਸੀਂ ਗੁੱਸਾ ਕੱਢਣਾ ਹੈ ਨਾ ਜਾਂ ਗੁੱਸਾ ਕਰਨਾ ਹੈ ਕਿਸੇ 'ਤੇ, ਕਿਸੇ ਨੂੰ ਦਬਕਾ ਮਾਰਨਾ, ਪਹਿਲਾਂ ਉਹਨੂੰ ਤੁਹਾਨੂੰ ਆਪਣੇ ਆਪ ਪ੍ਰਪੇਅਰ ਕਰਨਾ ਪੈਂਦਾ, ਉਹਨਾਂ ਆਪਣਾ ਤੁਹਾਨੂੰ ਐਨਰਜੀ ਵੇਸਟ ਕਰਨੀ ਪੈਂਦੀ ਹੈ, ਗੁੱਸਾ ਕਿਤੇ ਐਵੇਂ ਨਹੀਂ ਆ ਜਾਂਦਾ, ਅਤੇ ਹੁਣ ਇਹ ਹੈ ਵੀ ਆਪਣੇ 'ਤੇ ਕੰਟਰੋਲ ਰੱਖੋ, ਹੈ ਨਾ, ਨੈੱਟ ਜਾਂ ਮੋਬਾਈਲ ਇਹਨੂੰ ਯੂਜ਼ ਕਰੋ, ਇਹ ਜ਼ਰੂਰਤ ਦੀਆਂ ਚੀਜ਼ਾਂ ਨੇ ਅੱਜ ਦੀ ਡੇਟ ਦੇ ਵਿੱਚ, ਅਤੇ ਪਰ ਇਹ ਹੈ ਵੀ ਜੋ ਕਮੈਂਟ ਜਿਹੜੇ ਨੇ ਉਹ ਸੋਚ ਸਮਝ ਕੇ ਕਰੋ, ਵੀ ਕਿਸੇ ਦਾ ਦਿਲ ਨਾ ਦੁਖੇ, ਹੈ ਨਾ, ਪੜ੍ਹਨ ਵਾਲੇ ਦਾ, ਤੁਸੀਂ ਤਾਂ ਫਟਾਫਟ ਕਿਸੇ ਬੰਦੇ ਨੂੰ ਜੋ ਜੀ ਕਰਦਾ ਬੋਲ ਦਿੰਦੇ ਹੋ ਵੱਧ ਘੱਟ, ਹੈ ਨਾ, ਹਾਂ, ਕਿਸੇ ਬੰਦੇ ਨੂੰ, ਬੰਦੇ ਆਮ ਬੰਦੇ ਨੂੰ ਕਿਸੇ ਨੂੰ ਜੱਜ ਕਰਨ ਦਾ ਕੋਈ ਹੱਕ ਨਹੀਂ ਹੈ, ਠੀਕ ਹੈ ਨਾ। ਜੇ ਇੱਦਾਂ ਜੱਜਮੈਂਟਾਂ ਲੋਕ ਪਰਸਨਲੀ ਦੇਣ ਲੱਗ ਜਾਣ ਤਾਂ ਫਿਰ ਸਰਕਾਰਾਂ ਦਾ ਕੀ ਮਤਲਬ ਰਹਿ ਗਿਆ, ਹੈ ਨਾ, ਇੰਨੀਆਂ ਪੜ੍ਹਾਈਆਂ ਲਿਖ ਕਰਕੇ ਲੋਕ ਜੱਜ ਬਣਦੇ ਨੇ, ਉਹ ਕਾਹਦੇ ਵਾਸਤੇ ਬਣਦੇ ਨੇ, ਫਿਰ ਤਾਂ ਇੱਦਾਂ ਹੀ ਬੰਦਿਆਂ ਨੂੰ ਡਾਂਗਾ ਫੜਾ ਦਿਆ ਕਰਨ ਜਾਂ ਪਸਤੌਲ ਫੜਾ ਦਿਆ ਕਰਨ, ਲੈ ਵੀ ਜਿਹੜਾ ਗਲਤ ਲੱਗੇ ਗੋਲੀ ਮਾਰ ਦੀ, ਹਾਂ, ਇਸ ਕਰਕੇ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਥੋੜ੍ਹਾ ਦਿਲ ਵੱਡਾ ਕਰਕੇ ਚੱਲੋ। ਅੱਛਾ ਉਸਤਾਦ ਜੀ, ਜਿਵੇਂ ਕਹਿੰਦੇ ਨੇ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਨੂੰ ਸਿੱਧੂ ਮੂਸੇਵਾਲੇ ਤੋਂ ਬਾਅਦ ਬਹੁਤ ਵੱਡਾ ਘਾਟਾ ਪਿਆ ਵਾ, ਕੀ ਲੱਗਦਾ ਇੰਡਸਟਰੀ ਦਾ ਆਉਣ ਵਾਲਾ ਮਾਹੌਲ ਕੀ ਹੋਣ ਵਾਲਾ, ਕਿਉਂਕਿ ਲਗਾਤਾਰ ਬਿਆਨਬਾਜ਼ੀ ਹੋ ਰਹੀ ਆ ਕਿ ਹੁਣ ਪੰਜਾਬ ਦੇ ਵਿੱਚ ਰਹਿਣਾ ਸਾਡਾ ਔਖਾ ਵਾ, ਅਸੀਂ ਵੀ ਜਿਹੜਾ ਵਿਦੇਸ਼ਾਂ ਵੱਲ ਨੂੰ ਜਾਵਾਂਗੇ, ਹੁਣ ਅੱਗੇ ਤਾਂ ਵੈਸੇ ਹੀ ਪੰਜਾਬ 'ਚ ਨਹੀਂ ਮਿਲਦੇ ਸੀਗੇ ਸਾਡੀ ਜਵਾਨੀਆਂ, ਹੁਣ ਇਸ ਤੋਂ ਬਾਅਦ ਤਾਂ ਫੇਰ ਵੀ ਨਹੀਂ ਮਿਲਣਗੀਆਂ ਆਪਾਂ। ਇਹ ਤਾਂ ਦੇਖੋ ਜੀ ਵੀ ਜਿਹੜੇ ਅਮੈਰੀਕਾ, ਇੰਗਲੈਂਡ, ਕੈਨੇਡਾ, ਇਟਲੀ, ਫਰਾਂਸ ਜਾਂ ਹੋਰ ਮੁਲਕਾਂ 'ਚ ਬੈਠੇ ਨੇ ਉਹ ਮਰਦੇ ਨੇ, ਹੈ ਨਾ, ਅਤੇ ਜਦੋਂ ਮਰਨਾ ਹੀ ਹੈ, ਜਿੱਥੇ ਤੁਹਾਡੀ ਪਰਮਾਤਮਾ ਨੇ ਜਿੱਦਾਂ ਵੀ ਤੁਹਾਡੀ ਲਿਖ ਕੇ ਰੱਖੀ ਹੈ ਨਾ, ਉਹ ਇਹ ਸਿਸਟਮ ਪ੍ਰੀ ਪਲੈਨ ਹੈ, ਠੀਕ ਹੈ ਨਾ, ਜਨਮ ਅਤੇ ਮੌਤ ਜਿਹੜੀ ਹੈ ਨਾ ਇਹ ਬੰਦੇ ਦੇ ਵੱਸ 'ਚ ਨਹੀਂ ਹੈ, ਜਦੋਂ ਮਰਨਾ ਹੈ ਨਾ ਫਿਰ ਬੰਦਾ ਜਿੱਥੇ ਮਰਜ਼ੀ ਚਲੇ ਜਾਵੇ, ਸਿਆਣੇ ਕਹਿੰਦੇ ਹੁੰਦੇ ਵੀ ਨਾ ਜਾ ਬ੍ਰਹਮਾ ਨੂੰ,
लिख जाणगे नाल बंदा जिथे जिथे जाऊगा मुकद्दर तो नाल नाल ही ने ना। इस करके बेनती करांगा पंजाब नूं नौजवानां दी लोड़ है, अपने चंगे नौजवानों की लोड़ है, आप अपने जिम्मेवारियां समझते हुए अपने पंजाब नूं पंजाब 'च रह के ही पंजाब नूं सुधारो। तो धन्यवाद तुहाडा, बहुत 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 धन्यवाद उस्ताद जी। चंगा लगा गल करके, कोशिश सी हालांकि काफ़ी चैनलों के उत्ते इंटरव्यूज उस्ताद जी की चल रही सी, और मेरी कोशिश सी मैं आप परसनल तौर पर जावां और अपने स्रोतियां नूं भी पंजाब न्यूज़ दे सांझियां करन इन्हां दीआं गल्लां, क्योंकि काफ़ी टाइम जिहड़ा वा सिद्धू मूसेवाला होरां ने इन्हां कोले बतीत कीता और काफ़ी कुछ सिखिया। अज जो भी सीगा असीं कह सकते हाँ उस्ताद जी की बदौलत सीगा, सिद्धू मूसेवाला जिन्ना नाम उन्हें देशों विदेशों के विच खटिया वह इस अकैडमी चो हरविंदर बिट्टू जी की अकैडमी चो निकलिया, वो एक आम जिहा लड़का देशों विदेशों तक अपना नाम कमाएगा, ये किसी नूं भी कोई खबर नहीं सी। पर इंसाफ अखीर गल यह आ, इंसाफ मिलना जरूर चाहिए ता जो आने वाले इदा के होर हादसों नूं अकल आ जाए भी जे कोई मसला है थोड़ा, जे कोई गल आपसी वह बह के जड़ी है सुलझा सकते हो। इस तरह जान लैनी किसी का सुझाव नहीं हैगा, जान लैनी पंजाब दे विच सौखी की पई अजकल दी नौजवानी पीढ़ी ने अजकल दे माहौल ने। सो देखते हैं होर किन्नी को देर लगेगी सिद्धू मूसेवाला होरां नूं जिहड़ा इंसाफ मिलण दे विच, वख वख तरह के नाल प्रोटेस्ट नौजवानी वालों किए जा रहे ने, आने वाला समा दसेगा। होर इस तरह दी नवी नवी वीडियोज़ थोड़े नाल सांझी करदे रहांगे, देखते रहो पंजाब न्यूज़। धन्यवाद।